ਕੁਰੂ ਹਰਸਾਏ ਦੇ ਨਾਲ ਲੱਗਦੇ ਪਿੰਡ ਝੁੱਗੇ ਸੰਤਾ ਸਿੰਘ ਅਤੇ ਬੁੱਲਾਰੇ ਉਤਾੜ ਦੇ ਨਜ਼ਦੀਕ ਖੇਤਾਂ ਵਿੱਚੋਂ 40 ਸਾਲਾ ਜਗਦੀਸ਼ ਸਿੰਘ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬੀਤੇ ਮੰਗਲਵਾਰ ਆਪਣੇ ਘਰ ਤੋਂ ਕਿਸੇ ਕੰਮ ਲਈ ਗਿਆ ਸੀ ਪਰ ਉਹ ਵਾਪਸ ਨਹੀਂ ਆਇਆ। ਪਰਿਵਾਰਕ ਮੈਂਬਰਾਂ ਨੂੰ ਉਸਦੀ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਅਸੀਂ ਰਾਤ ਦਿਨੇ ਬਾਲਦੇ ਦਿਨੇ ਬਾਲੇ ਪਰ ਮੈਂ ਬਾਹਰੋਂ ਆਇਆ 12 ਵਜੇ। ਉਸ ਤੋਂ ਬਾਅਦ ਅਸੀਂ ਰਿਸ਼ਤੇਦਾਰ ਮੈਨੂੰ ਮਿਨਿਸਟਰ ਫੋਨ ਕੀਤੇ ਵੀ ਕਿੱਧਰ ਗਿਆ ਹੈ ਰਿਸ਼ਤੇਦਾਰ, ਸਾਡੇ ਮਨ ਕੋਈ ਨਹੀਂ ਆਇਆ। ਉਸ ਤੋਂ ਬਾਅਦ ਮੁੜ ਸਾਨੂੰ ਕੋਈ ਪਰਮੋ ਰਾਤੀ ਬਾਲ ਕਰਦੇ ਫਿਰ ਰਹਿੰਦੇ ਜੀ, ਰਾਤੀ 12 ਵਜੇ ਬਾਲਦੇ ਪਰ ਕੋਈ ਲੱਭਿਆ ਨਹੀਂ। ਹਾਈ ਸੜਕਾਂ ਆ ਰਹੀਆਂ ਜਿਹੜਾ ਨਸ਼ਲ ਬੰਦ ਵੇਚਦੇ ਉਹਨਾਂ ਨੂੰ ਗਿਆ ਵੀ ਅੱਗੇ ਪਹਿਲਾਂ ਸਾਲ ਡੇਢ ਮਾੜਾ ਮੋਟਾ ਖਾਂਦਾ ਸੀ, ਹੁਣ ਛੱਡਿਆ ਹੋਇਆ ਹਾਲ ਹਰ ਅੰਗਰੇਜ਼ੀ ਦਵਾਈ ਚਲਦੀ ਵੀ ਹੁੰਦੀ ਡਾਕਟਰ ਦੀ, ਸਾਨੂੰ ਇਸ ਗੱਲ ਦਾ ਪਤਾ ਨਹੀਂ ਵੀ ਬੜੇ ਪਤਾ ਲੱਗਦਾ 10 ਵਜੇ ਵੀ ਕੀ ਕਤਲ ਹੋਇਆ ਵੀ ਕਤਲ ਹੋਇਆ ਗਿਆ। ਕਿੰਨੇ ਕੀਤਾ ਕਤਲ ਕੁਛ ਪਤਾ ਲੱਗਿਆ? ਸੰਘ ਤਾੜਦੇ ਕੀਤਾ ਉਹਨੂੰ ਕੀ ਪਤਾ ਪੱਪੂ ਡਾਕਟਰ ਨੇ ਸਾਨੂੰ ਦੱਸਿਆ ਮਾੜਾ ਮੋਟਾ ਗਿਆ ਵੀ ਮੈਂ ਗਿਆ ਮਾੜਾ ਮੋਟਾ ਹੈਗਾ ਸੀ, ਕੀ ਪਤਾ ਮਰਿਆ ਕਿ ਜਿੰਦਾ ਵੀ। ਡਾਕਟਰ ਨੇ ਕੀ ਦੱਸਿਆ ਤੁਹਾਨੂੰ? ਉਹ ਆਉਂਦਾ ਵੀ ਜਿੰਦਾ ਸੀ ਉਹ ਵੀ। ਅੱਛਾ, ਜਿਹੜੇ ਬੰਦੇ ਨੇ ਮਾਰਿਆ ਪਤਾ ਲੱਗ ਗਿਆ ਤੁਹਾਨੂੰ? ਮਾਰਿਆ ਸਾਨੂੰ ਵਾਲੇ ਹੱਟਦਾ ਵੀ ਪਤਾ ਲੱਗਿਆ ਜਦੋਂ ਬਾਹਰ ਕਰਨ ਆਇਆ ਤਾਂ। ਕੀ ਮੰਗ ਕਰਦੇ ਹਨ ਪੁਲਿਸ ਤੋਂ? ਅਸੀਂ ਪੁਲਿਸ ਤੋਂ ਕੀ ਮੰਗ ਕਰਦੇ ਜੀ? ਮੰਗ ਪਰਚਾ ਕੱਟਿਆ ਜਾਵੇ, ਸਾਡੀ ਦੇਖਭਾਲ ਹੋ ਜਾਵੇ। ਉਹ ਜਨਾਬ ਨਾ ਮੁੰਡਾ ਜਗਦੀਸ਼ ਸਿੰਘ ਸਾਨੂੰ ਪ੍ਰਕਾਸ਼ ਸਿੰਘ ਦਾ ਜਿਹੜਾ ਕਿ ਮੇਰੇ ਪਿੰਡ ਦਾ ਰਹਿਣ ਵਾਲਾ ਵਸਨੀਕ, ਉਹ ਕੱਲ੍ਹ ਉਹਦਾ ਪਿਤਾ ਜੀ 9:30 ਵਜੇ ਘਰੋਂ ਬਾਹਰ ਖੇਤ ਚਲਾ ਗਿਆ ਅਤੇ ਉਹ ਵਾਪਸ ਆਇਆ 12:00 ਵਜੇ। ਵਾਪਸ ਆਇਆ ਅਤੇ ਆਧਾ ਰੋਟੀ ਪਾਣੀ ਖਾ ਕੇ ਅਤੇ ਉਹ ਕਹਿੰਦੇ ਨਾ ਮੁੰਡਾ ਮਾੜਾ ਮੋਟਾ ਨਸ਼ਾ ਪਹਿਲਾਂ ਕਰਦਾ ਸੀ ਅਤੇ ਸਾਲ ਹੋ ਗਿਆ ਦਵਾਈ ਖਾਂਦਾ ਸੀ ਅੰਗਰੇਜ਼ੀ। ਉਹ ਕਹਿੰਦੇ ਉੱਥੇ ਮੋਟਰਸਾਈਕਲ ਚੱਕਿਆ ਸੀ ਉਹਦੇ ਉਹਦੇ ਲੜਕੇ ਦਾ, ਇਸ ਤੋਂ ਪਹਿਲਾਂ 3 ਮਹੀਨੇ ਸ਼ਾਦੀ ਹੋਈ ਜਗਦੀਸ਼ ਦੇ ਮੁੰਡਾ, ਜਿਹੜਾ ਮੁੰਡਾ ਮਰ ਗਿਆ ਨਾ ਇਹਦੇ ਲੜਕੇ ਦੀ 3 ਮਹੀਨਾ ਪਹਿਲਾਂ ਸ਼ਾਦੀ ਹੋਈ 25 ਨਵੰਬਰ ਨੂੰ। ਉਹ ਮੁੰਡੇ ਨੂੰ ਮੋਟਰਸਾਈਕਲ ਮਿਲਿਆ ਦੱਜਦੇ ਵਿੱਚ ਅਤੇ ਉਹ ਮੋਟਰਸਾਈਕਲ ਚੁੱਕਦਾ ਹੈ ਅਤੇ ਉਹ ਗਿਆ ਦਿਸ਼ਾਂਗਾ ਤਾੜ। ਉੱਥੇ ਬੰਦੇ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਵੇਚਦੇ ਨੇ ਆਪ ਖਾਂਦੇ ਨੇ, ਉਹ ਸਾਰੇ ਇਲਾਕੇ 'ਚ ਵੇਚਦੇ ਨੇ, ਬੜਾ ਥੜਲੇ 'ਚ ਵੇਚਦੇ ਨੇ। ਉਹਦੇ ਵਿੱਚ ਇੱਕ ਸਾਡੇ ਪੱਪੂ ਡਾਕਟਰ ਹੈਗਾ ਉੱਥੋਂ, ਨਾ ਗੁਰਬਚਨ ਸਿੰਘ ਨਾ ਪੱਪੂ ਕੋਸਦੀ ਦਾ, ਉਹ ਛਾਂਗਾ ਰਹਿ ਤਾੜ ਚੁੱਕੇ ਜਾਨੀ ਸਰ ਦਾ ਰਹਿਣ ਵਾਲਾ, ਜਿਹੜੀ ਕਿ ਉਹਦੀ ਦੁਕਾਨ ਛਾਂਗਾ ਰਹਿ ਤਾੜ ਹੈ। ਉੱਥੇ ਉਹਨਾਂ ਜਾ ਕੇ ਕਿਹਾ ਵੀ ਸਾਡੇ ਪਿੰਡ ਬੰਦਾ ਢਿੱਲਾ ਹੋ ਗਿਆ, ਜਿਨ੍ਹਾਂ ਦੇ ਦੋਸ਼ੀਆਂ 'ਤੇ ਅਸੀਂ ਦੋਸ਼ ਲਾਇਆ, ਅੰਬੂਰ ਸਿੰਘ ਸਾਨੂੰ 6 ਸਿੰਘ ਦੇ ਪਰਿਵਾਰ ਦੇ ਵਿੱਚ ਉਹਦੇ ਲੜਕੇ ਦੋ ਆਵੇ ਉਹਨਾਂ ਦੇ ਦੋਸ਼ ਲਾਇਆ ਅਤੇ ਉਹਨਾਂ ਦੇ ਉਹ ਸਦਕੇ ਲੈ ਕੇ ਗਏ ਨੇ ਵੀ ਅਸੀਂ ਸਾਡੇ ਘਰ ਮੁੰਡਾ ਇੱਕ ਛਿੰਬਿਆਂ 'ਚ ਆਇਆ ਅਤੇ ਉਹ ਇਸ ਤਰ੍ਹਾਂ ਵੀ ਨਸ਼ੇ ਦੀ ਟੋਟ 'ਚ ਡਿੱਗ ਪਿਆ ਅਤੇ ਉਹਦਾ ਇਲਾਜ ਕਰਨਾ। ਉਹ ਸਾਨੂੰ ਇੱਥੇ ਅੱਜ 10 ਵਜੇ ਪਤਾ ਲੱਗਾ, 10:30 ਵਜੇ ਵੀ ਬੋਲਾ ਰਹਿ ਅਤੇ ਸੰਤਾ ਬੋਲਾ ਤਾੜ ਅਤੇ ਸੰਤਾ ਸੁੱਕੇ ਸੰਤਾ ਸਿੰਘ ਦੇ ਵਿਚਾਲੇ ਕਰ 1 ਕਿਲੋਮੀਟਰ ਦਾ ਫਾਸਲਾ ਬੋਲਾ ਤਾੜ ਤੋਂ ਵੀ ਅਤੇ ਸੁੱਕੇ ਸੰਤਾ ਸਿੰਘ ਤੋਂ ਵਿਚਾਲੇ ਸਾਹਮਣੇ ਦੇ ਵਿੱਚ ਪਤਾ ਲੱਗਿਆ ਵੀ ਇੱਕ ਡੈਡ ਬੋਡੀ ਪਈ ਹੈ। ਅੱਜ 10:30 ਵਜੇ ਗਿਆ ਸਾਡਾ ਸਾਰਾ ਪਿੰਡ, ਪੁਲਿਸ ਨੂੰ ਤਲਾਹ ਕੀਤੀ, ਪੁਲਿਸ ਨੇ ਚੁੱਕ ਕੇ ਲਿਆਂਦਾ। ਉਹ ਫਿਰ ਰਸਤੇ 'ਚ ਆ ਕੇ ਮੁੰਡਾ ਉਹ ਛੰਗ 'ਚ ਜਿਹੜਾ ਪੱਪੂ ਡਾਕਟਰ ਨੂੰ ਫੜਿਆ, ਫੜ ਕੇ ਇੱਥੇ ਆ ਕੇ ਮੰਨ ਗਿਆ ਵੀ ਮੈਂ ਮੌਕੇ 'ਤੇ ਗਿਆ। ਉਦੋਂ ਮੁੰਡਾ ਵੀ ਡਾਵਾਂਡੋਲ ਜੀਦਾ ਸੀ ਅਤੇ ਅੱਖਾਂ ਜੀ ਅੱਖਾਂ ਮੀਟਦਾ ਸੀ ਅਤੇ ਮੈਂ ਉੱਥੋਂ ਆ ਗਿਆ ਜੀ ਦਿਨ ਛੱਡ ਕੇ। ਉਸ ਤੋਂ ਬਾਅਦ ਕੀ ਵਾ ਕੀ ਨਵਾ ਉਸ ਉਹਦੇ ਮੁੰਡੇ ਦੀ ਇਨਕੁਆਇਰੀ ਹੁੰਦੀ ਵੀ ਦੋਸ਼ੀਆਂ ਉਸ ਪਕੜੀ ਦੀ ਉਹਨਾਂ ਦੀ ਕਤਲ ਦਾ ਸ਼ੱਕ ਜ਼ਾਹਰ ਕਰਦੇ ਜੀ। ਹਾਂਜੀ, ਪੱਪੂ ਦੇ ਮੁਤਾਬਕ ਤੁਸੀਂ? ਪੱਪੂ ਦੇ ਮੁਤਾਬਕ ਸਾਨੂੰ ਉੱਥੋਂ ਹੀ ਪਿੰਡ ਦੇ ਲੋਕਾਂ ਤੋਂ ਪਤਾ ਲੱਗਿਆ ਵੀ ਇੱਥੇ ਸਾਡੇ ਪਿੰਡ ਨਾਲ 3-4 ਘਰ ਆਦਮੀ ਨਸ਼ਾ ਵੇਚਦੇ ਨੇ ਅਤੇ ਉਹਨਾਂ ਦਾ ਨਾਂ ਉਹਨਾਂ ਸਾਨੂੰ ਪਿੰਡ ਪਹਿਲੇ 10 ਦਿਨ ਜਿਹੜਾ ਕਿਸੇ ਪੁਲਿਸ ਨੂੰ ਦੇ ਦਿੱਤਾ ਨਾਂ। DSP ਗੁਰੂ ਹਰਸਾਹਿਬ ਦੇ ਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨਾਂ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਕੋਲੋਂ ਨਸ਼ੇ ਦਾ ਟੀਕਾ ਲਾਉਣ ਵਾਲੀ ਸਿਰਿੰਜ ਵੀ ਮਿਲੀ ਹੈ। ਇਹ ਜਗਦੀਸ਼ ਸਿੰਘ ਪੁੱਤਰ ਪ੍ਰਕਾਸ਼ ਸਿੰਘ ਸ਼ਾਂਗਾ ਰਾਏ 68 ਦੀ ਕਹਿੰਦਾ ਡੈਡ ਬੋਡੀ ਖੇਤਾਂ ਦੇ ਵਿੱਚੋਂ ਮਿਲੀ ਹੈ, ਜਿਹਦੇ ਉਹਦੇ ਮਦਈਆਂ ਦੇ ਬਿਆਨ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਜਿਹੜੇ ਵੀ ਜੋ ਦੋਸ਼ੀ ਹੋਣਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਤਾੜ ਦੇ ਵਿੱਚ ਕਹਿ ਰਹੇ ਜਿਹੜਾ ਜੋ ਇਹ ਜਿਹੜੇ ਡੈਡ ਬੋਡੀ ਮਿਲੀ ਆ, ਜਿਹੜਾ ਬਿਆਨ ਤੋਂ ਬਾਅਦ ਅਗਲੀ ਕਾਰਵਾਈ ਵਿੱਚ ਜਾ ਰਿਹਾ।